भाई ने ट्राई नहीं कराया कभी पीस एक मिनट ਦੇ ਵਿੱਚ ਮੈਂ ਵੇਖਣਾ ਕਿੰਨੀ ਜਲਦੀ ਜਾਂਦਾ ਉਹਨੂੰ ਬਾਅਦ ਛਾੜ ਲਿਓ ਸਟੀਮ ਦੇ ਢੱਕਣ ਰੱਖ ਕੇ ਉਸ ਤੋਂ ਬਾਅਦ ਹਾਂ भाई ने ट्राई नहीं कराया कभी पीस भाई ने ट्राई कराना है भाई ने ट्राई मेरी ना शुरू तो आसन लिया तो तेरा ना की गल नहीं ये वास्ते सी लगना की गल हुई है तेरी अमन 490 हाँ जी सीना जड़ा वा वो अपना 590 ਉਹਦੇ ਨਾਲ ਫਿਰ ਬਾਰੇ ਜੋ ਵੀ ਹੋਊਗਾ ਅੱਧਾ ਹੋਊਗਾ ਕਿ ਝੜ ਦਿਖਲਾ ਲਵਾਂਗੇ ਦੁਕਾਨ ਹੀ ਉਹਨੇ ਕਰਨੀ ਹੈ ਅੱਛਾ ਅੱਛਾ ਮੈਂ ਤਾਂ ਜਾਨੀ ਕਿ ਜਾਣ ਨਹੀਂ ਦਿੱਤੀ ਕਾਬੂ ਕਰ ਲਈ ਪੁਆਇੰਟ ਠੀਕ ਹੈ ਕਿ 30 ਕਿਲੋ 5% ਦੀ ਦਿੱਕਤ ਆ ਬਾਕੀ ਇਹ ਕੰਮ ਹੋ ਰਿਹਾ ਠੀਕ ਆ ਉਹਨੇ ਕਿਹਾ ਕੋਈ ਰਾਤ ਨਹੀਂ ਆਇਆ ਸੀਗਾ ਤੇ ਕਾਫੀ ਦੇਰ ਪਹਿਲੇ ਮਹੀਨਾ ਦੇ ਤਬਲੀਗੀ ਜਮਾਤ ਨਾਲ ਕਿਤੇ ਗਿਆ ਹੋਇਆ ਵਾ ਪਤਾ ਨਹੀਂ ਅਹਿਮਦਾਬਾਦ ਆ ਪੱਲਾ ਲਮੋ ਕਿਹੜੀ ਜਗ੍ਹਾ ਤੇ ਬਸ ਫਿਰ ਉੱਥੇ ਹੀ ਅਹਿਮਦਾਬਾਦ ਹੋਰ ਕਿਦੋਂ ਗਿਆ ਹੁਣ ਇਹਨਾਂ ਨਹੀਂ ਗਿਆ ਹੁਣ ਪਰ ਅੱਜ ਬੁਲਾ ਲੈਂਦੇ ਆ ਉਹਨੂੰ ਫੋਨ ਕਰਕੇ ਅੱਜ ਹੀ ਕਰਦਾ ਰਾਬਤਾ ਇਨਸ਼ਾਅੱਲਾ ਮੈਨੂੰ ਮਾੜੀ ਜਿਹੀ ਕਾਲ ਦੇ ਨੰਬਰ ਆਪਣੇ ਤੋਂ ਮਾੜੀ ਜਿਹੀ ਕਾਲ ਦੇ ਨੰਬਰ ਆਪਣੇ ਤੋਂ ਸਲਾਮ ਯਾਰ ਮੁੰਡੇ ਆਵਾਜ਼ ਤੇ ਬਾਰੀ ਕਿੱਧਰ ਨੂੰ ਗਏ ਆ ਮੁੰਡੇ ਯਾਰ